पंजाब पुलिस नू मिली वड्डी सफलता जिस विच पुलिस कमिश्नर ने अमृतसर दे संगीन जुर्मां दे अपराधियां नू कस्या शिकंजा। पंजाब पुलिस अमृतसर वल्लों पिछले 24 घंटियां दे विच 3 कतल मुकदमे ते 1 गोली चलन दी वारदात इरादा कतल दोषियां नू तुरंत गिरफ्तार कीता। पुलिस ने अपराधियां नू गिरफ्तार करके उन्हां पासों 1 इनोवा कार, 1 एक्टिवा 06, चोरी दे मोटरसाइकिल, चोरी दे 2 मोबाइल फोन खोह ते 73 ग्राम हीरोइन अते 500 ग्राम अफीम बरामद कीती। इस तों इलावा भारत पाकिस्तान दा सट्टा लाउण वाले क्रिकेट मैच दे उत्ते व्यक्तियां नू काबू कीता। उन्हां कोलों 53,600 रुपए बरामद कीते। मानयोग पंजाब पुलिस दे श्री अरुण पाल जी IPS पुलिस कमिश्नर जी दी दित्तियां हदायतां ते नशा तस्कर माड़े अंसरां ते वाहीकल चोरी करन वालियां ते कारवाई कीती। उन्हां दे खिलाफ स्पैशल मुहिम चलाई गई जिस दे तहत श्री सुखविंदर सिंह भुल्लर PPS DCP डिटेकटिव अमृतसर दे दिशा निर्देशां पर कमिश्नर पुलिस श्री अमृतसर दी टीम वल्लों 24 घंटियां दे विच सफलता हासिल कीती। मानयोग श्री अभिमन्यु राणा IPS ADCP सिटी 3 अमृतसर दी निगरानी हेठ मुख अफसर थाना मकबूलपुरा ने अमृतसर समेत पुलिस पार्टी वल्लों अन्य कतल ते मुकदमा ते दोषियां नू गिरफ्तार करन विच कामयाबी हासिल कीती। अज दी स्पेशल रिपोर्ट तुहाडा अपना पत्रकार मनोज कुमार। पिछले 24 घंटिया दौरान अमृतसर पुलिस ने 3 जिहड़े मर्डर सीगे उन्हां दे दोषियां नू गिरफ्तार करके गिरफ्तार किया। जिदे विच सब तो पहला मर्डर जिहड़ा मकबूलपुरा थाने दे विच होया सीगा, जो कि एक लड़का जिहड़ा क्वार्टरां दे विच अपने ज्योति नाम दी लड़की नू मिल गया सीगा, जिथे इहनू मार के कमोल थाने दे विच इहदी डेड बॉडी एक गड्डी दे विच सुट दित्ती सीगी, जो रूरल पुलिस ने बॉडी बरामद की सी। उस तो बाद FIR जी मकबूलपुरे दर्ज की गई और इमीजिएटली जो दोषी को फड़ लिया गया, व्यक्ति इस गिरफ्तार होने वाली बाकी है। इस तो अलावा दसता दिता भी अपनी गर्लफ्रेंड मिल गया करके मारिया गया। मारिया किन्ने प्लानिंग किदा कीती किन्ने कीती? कमलजीत सिंह गोल्डी है, पुत्र मनजीत सिंह वासी गली नंबर 6 जिहड़ा मुलजम है, जिसनू अरैसट किया गया। उन्हें जिहड़ा उह लड़की नूं जानदा सीगा ज्योति नूं, उहदे करके इन्हां ने इहदा मर्डर करके ते इत्थे सुट दित्ता सीगा। सर इन्हां रिलेशन सीगे? हांजी। किन्नी देर तों सीगे सर? इहदे बारे अजे वेरीफाई कर रहे हां सारा डिटेल दे विच। बंदे नूं फड़िया, फड़ के असीं पुछगिछ कर रहे हां। सर मारिया किस तरह सर इन्हां ने? अंडर इन्वेस्टिगेशन है, ये बॉडी मिली सी उ 174 की कापी पहले हुई थी कपूर थाने, दैन ने परचा बाद दर्ज हो सारी असं जी 174 की कार्रवाई मंगा रहे हैं और इमीडिएटली असं मुलजम अरैसट करना जरूरी समझे। तो भरा के बयान के उ मरने वाले के परचा दर्ज। सर किन्ने बंद का किया परचा जी? 2 जने के परचा दर्ज, एक जना फड़ लिया। हाँ जी। दूसरा केस जिहड़ा हैगा सी डिवीजन दे विच परसों शाम नूं एक रात नूं मर्डर होया सीगा, जिहदे विच कूड़े दे ढेर दे पिछे 2 पार्टियां लड़दियां सी, 4 मुलजम जिहड़े सीगे, 4 विच वैपन दे नाल बंदे दा मर्डर होया सीगा। उहदे विच चारे दे चारे मुलजम जिहड़े आ उह अपने ACP मनिंदर होणा ने साउथ ने बड़ी मेहनत करके SHO दे नाल सारी टीमां ने इमीडिएटली चारां नूं अरैसट कर लिया और साडे कोल रिमांड दे उत्ते ने। ਉਹਦਾ ਜਿਹੜਾ ਕਾਰਨ ਸੀਗਾ ਕੂੜੇ ਦੇ ਢੇਰ ਤੋਂ ਇੱਕ ਦੂਸਰੇ ਦੇ ਨਾਲ ਲੜੇ ਸੀਗੇ। ਤੀਸਰਾ ਮਰਡਰ ਕੇਸ ਜਿਹੜਾ ਆ ਉਹ ਸੁਲਤਾਨਗੰਜ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਇੱਕ ਜਿਹੜਾ ਮਰਨ ਵਾਲਾ ਬੰਦਾ ਸੀਗਾ ਇਹ ਬੇਲ ਦੇ ਉੱਪਰ ਆਇਆ ਸੀਗਾ। ਇਹਨੇ ਪਹਿਲਾਂ ਲੜਾਈ ਹੋਈ ਸੀਗੀ, ਉਹਦਾ ਕਾਸ ਪਹਿਲਾਂ ਆਪਸ ਝਗੜਾ ਆਇਆ ਸੀ, ਇਹਨੂੰ ਘਰੋਂ ਕੱਢ ਕੇ 2 ਜਣਿਆਂ ਨੇ 3 ਜਣਿਆਂ ਨੇ ਇਹਦਾ ਮਰਡਰ ਕੀਤਾ ਸੀਗਾ ਔਰ ਬਾਹਰ ਗਲੀ ਦੇ ਵਿੱਚ ਖਿੱਚ ਕੇ ਬੜੀ ਬੁਰੀ ਤਰ੍ਹਾਂ ਵੱਢ ਕੇ ਇਹਦਾ ਮਰਡਰ ਕੀਤਾ ਗਿਆ ਸੀਗਾ, ਜਿਸ ਨੂੰ ਉਸੇ ਦਿਨ ਹੀ ਅਸੀਂ 2 ਬੰਦੇ ਜਿਹੜੇ ਅਰੈਸਟ ਕਰ ਲਏ ਸੀਗੇ ਗੁਰਦਾਸਪੁਰ ਤੋਂ ਫੋਲੋ ਕਰਕੇ, ਔਰ ਬਾਕੀ ਜਿਹੜੇ ਰਹਿੰਦੇ ਮੁਲਜ਼ਮ ਜਿਹੜੇ ਨੇ ਉਹ ਵੀ ਇਹਦੇ ਵਿੱਚ ਅਰੈਸਟ ਕਰ ਲਏ ਨੇ। ਇਸ ਤੋਂ ਇਲਾਵਾ ਕੱਲ੍ਹ ਰਾਤ ਨੂੰ ਇੱਕ ਫਾਇਰਿੰਗ ਇੰਸੀਡੈਂਟ ਹੋਇਆ ਸੀਗਾ ਦੀ ਡਿਵੀਜ਼ਨ ਪੁਲਿਸ ਸਟੇਸ਼ਨ ਦੇ ਵਿੱਚ, ਇੱਕ ਆਪਣਾ 3 ਵੀਲਰ ਵਾਲਾ ਜਿਹੜਾ ਜਾ ਰਿਹਾ ਸੀਗਾ ਉਹਨੂੰ ਕਿਸੇ ਨੇ ਗੋਲੀ ਮਾਰਤੀ ਸੀ। ਇਮੀਡੀਏਟਲੀ ਪੁਲਿਸ ਨੇ ਐਕਸ਼ਨ ਲੈ ਕੇ ਵਿਦਇਨ 1 ਆਵਰ ਜਿਹੜਾ ਉਹਨੂੰ ਮੁਲਜ਼ਮ ਨੂੰ ਵਿਦ ਅਸਲਾ ਜਿਹੜਾ ਉਹ ਅਰੈਸਟ ਕਰ ਲਿਆ ਸੀਗਾ ਔਰ ਅੱਜ ਉਹਨਾਂ ਦਾ ਰਿਮਾਂਡ ਲੈ ਕੇ ਅਸੀਂ ਪੁੱਛਗਿੱਛ ਕਰ ਰਹੇ ਹਾਂ। ਉੱਥੋਂ ਪੜਤਾਲ ਤੋਂ ਇਹ ਲੱਗਿਆ ਵੀ ਦੋਨਾਂ ਜਣਿਆਂ ਦਾ ਤੁਰੇ ਜਾਂਦਿਆਂ ਦਾ ਰਾਹ ਦੇਣ ਤੋਂ ਝਗੜਾ ਹੋਇਆ ਸੀਗਾ, ਉਸ ਦੇ ਕਾਰਨ ਉਹਨੇ ਫਾਇਰਿੰਗ ਕੀਤੀ। ਸਰ ਜਿਹੜੇ ਗੋਲੀ ਚਲਾਈ ਆ ਉਹ ਕਿਸੇ ਪਾਰਟੀ ਨਾਲ ਸੰਬੰਧਿਤ ਹੈ? ਪਾਰਟੀ ਨਾਲ? ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ? ਨਹੀਂ, ਇਹਦੇ ਬਾਰੇ ਨਹੀਂ। ਸਰ ਵੈਪਨ ਜਿਹੜਾ ਸੀ ਉਹ ਵੈਪਨ ਲਾਇਸੈਂਸ ਸੀਗਾ ਉਹਦਾ, ਉਹ ਕਬਜ਼ੇ 'ਚ ਲੈ ਲਿਆ ਗਿਆ, ਲਾਇਸੈਂਸ ਨੂੰ ਕੈਂਸਲ ਕਰਨ ਲਈ ਅਸੀਂ ਲਿਖਤ ਭੇਜ ਰਹੇ ਹਾਂ। ਇਸ ਤੋਂ ਇਲਾਵਾ
ਜਿਹੜਾ ਅੰਮ੍ਰਿਤਸਰ ਪੁਲਿਸ ਨੇ ਪਿੱਛੇ ਮਹੀਨੇ ਦੇ ਵਿੱਚ ਜੋ ਵੀ ਕੰਮ ਕੀਤੇ ਨੇ ਉਹ ਵੀ ਅਸੀਂ ਤੁਹਾਨੂੰ ਚਾਰਟ ਨਾਲ ਦਿੱਤਾ ਹੈ। ਇਸ ਤੋਂ ਇਲਾਵਾ ਇੱਕ ਜਿਹੜਾ ਅਸੀਂ ਪਾਕਿਸਤਾਨ ਔਰ ਹਿੰਦੁਸਤਾਨ ਦੇ ਕ੍ਰਿਕਟ ਮੈਚ ਦੇ ਉੱਪਰ ਬੰਦੇ ਜਿਹੜੇ ਸੱਟਾ ਲਾ ਰਹੇ ਸੀ ਜਿਹਦੇ ਵਿੱਚ ਇੱਕ ਮੁੰਡਾ ਸੀਗਾ ਉਹਨੂੰ ਕਬੱਡੀ ਕਬੱਡੀ ਕਹਿੰਦੇ ਸੀਗੇ ਉਹ ਵੀ ਵਿੱਚ ਇੱਕ ਨਾਮ ਜਦ ਦਿੱਤਾ ਗਿਆ ਬੰਦੇ ਅਸੀਂ ਫੜੇ 1,53,000 ਰੁਪਈਆ ਸਾਨੂੰ ਜਿਹੜਾ ਸੱਟਾ ਲਗਾ ਰਹੇ ਸੀ ਉਹਦੀ ਮਨੀ ਉਹਦੇ ਪੈਸੇ ਪ੍ਰਾਪਤ ਕੀਤੇ ਗਏ ਨੇ। ਇਸ ਤੋਂ ਇਲਾਵਾ ਛਿਆਟਾ ਪੁਲਿਸ ਸਟੇਸ਼ਨ ਨੇ 6 ਮੋਟਰਸਾਈਕਲ ਜਿਹੜੇ ਚੋਰੀ ਦੇ ਨੇ ਉਹ ਰਿਕਵਰ ਕੀਤੇ। ਉਸ ਤੋਂ ਇਲਾਵਾ ਅਸੀਂ ਟੋਟਲ ਪਿਛਲੇ ਸਾਰੇ 10 ਮਹੀਨੇ ਦੇ ਵਿੱਚ NDPS ਦੇ 96 ਕੇਸ ਦਰਜ ਕੀਤੇ ਆ ਜਿਹਦੇ ਵਿੱਚ ਅਸੀਂ 3 ਕਿਲੋ ਦੇ ਕਰੀਬ ਹੈਰੋਇਨ, 4 ਕਿਲੋ ਦੇ ਕਰੀਬ ਜਿਹੜੀ ਆ 3.5 ਕਿਲੋ ਦੇ ਕਰੀਬ ਜਿਹੜੀ ਆ ਅਫੀਮ, 200 ਗ੍ਰਾਮ ਚਰਸ, ਗੋਲੀਆਂ ਕਾਫੀ ਬਰਾਮਦ ਕੀਤੀਆਂ ਔਰ 137 ਬੰਦੇ ਅਰੈਸਟ ਕੀਤੇ। ਐਕਸਾਈਜ਼ ਐਕਟ ਦੇ ਤਹਿਤ ਵੀ 55 ਪੱਤੇ ਜਿਹੜੇ ਅਸੀਂ ਦਰਜ ਕੀਤੇ ਆ, 60 ਬੰਦੇ ਅਰੈਸਟ ਕੀਤੇ ਆ ਔਰ ਆਰਮਸ ਐਕਟ ਦੇ ਵਿੱਚ ਅਸੀਂ 5 ਪਿਸਟਲ ਜਿਹੜੇ ਨੇ ਉਹ ਬਰਾਮਦ ਕੀਤੇ ਨੇ। ਗੈਂਬਲਿੰਗ ਐਕਟ ਦੇ 7 ਪੱਤੇ ਰੁਕੇ ਗਏ ਨੇ। ਚੋਰੀ ਦੇ ਟੋਟਲ ਜਿਹੜੇ 31 ਕੇਸ ਅਸੀਂ ਟਰੇਸ ਕਰਕੇ 46 ਮੁਲਜ਼ਮ ਫੜੇ ਨੇ, ਜਿਨ੍ਹਾਂ ਦੇ ਵਿੱਚ 58 ਮੋਟਰਸਾਈਕਲ ਅਸੀਂ ਰਿਕਵਰ ਕੀਤੇ ਆ, 10 ਐਕਟਿਵਾ ਰਿਕਵਰ ਕੀਤੀਆਂ ਨੇ, ਮੋਬਾਈਲ 7 ਰਿਕਵਰ ਕੀਤੇ। ਇਸ ਤੋਂ ਇਲਾਵਾ ਸਨੈਚਿੰਗ ਦੇ ਜਿਹੜੇ 10 ਕੇਸ ਟਰੇਸ ਕੀਤੇ ਨੇ, 16 ਮੁਕੇ ਅਰੈਸਟ ਕੀਤੇ ਆ, ਇਹਦੇ ਵਿੱਚ ਵੀ ਮੋਟਰਸਾਈਕਲ 3, ਮੋਬਾਈਲ 10 ਅਤੇ ਇਲਾਵਾ ਹੋਰ ਵੀ ਸਮਾਨ ਕਾਫੀ ਬਰਾਮਦ ਕੀਤਾ ਗਿਆ। ਬਰਗਲਰੀ ਦੇ 5 ਕੇਸ ਜਿਹੜੇ ਆ ਪੁਲਿਸ ਨੇ ਬੜੀ ਮਿਹਨਤ ਕਰਕੇ ਪਿਛਲੇ ਮਹੀਨੇ ਦੇ ਵਿੱਚ ਹੱਲ ਕੀਤੇ, ਜਿਹਦੇ ਵਿੱਚੋਂ 9 ਬੰਦੇ ਜਿਹੜੇ ਨੇ ਅਸੀਂ ਅਰੈਸਟ ਕੀਤੇ ਨੇ। ਇਸ ਤੋਂ ਇਲਾਵਾ ਜਿਹੜੇ ਟੋਟਲ ਸਾਡੇ PO ਨੇ ਭਗੌੜੇ ਨੇ, ਜਿਹਦੇ ਇੱਕ ਸਪੈਸ਼ਲ ਮੁਹਿੰਮ ਮਾਨਯੋਗ CP ਸਾਹਿਬ ਨੇ, DGP ਸਾਹਿਬ ਨੇ ਚਲਾਈ ਹੋਈ ਹੈ, ਉਹਦੇ ਵਿੱਚ ਅਸੀਂ ਪਿਛਲੇ ਮਹੀਨੇ ਦੇ ਵਿੱਚ 22 PO ਜਿਹੜੇ ਨੇ ਉਹ IPC ਦੇ ਅਰੈਸਟ ਕੀਤੇ ਨੇ ਔਰ 6 ਜਿਹੜੇ NDPS ਦੇ ਅਰੈਸਟ ਕੀਤੇ ਆ। ਇਸ ਤਰ੍ਹਾਂ ਟੋਟਲ 28 PO ਜਿਹੜੇ ਭਗੌੜੇ ਆ ਉਹ ਅਸੀਂ ਪਿਛਲੇ ਮਹੀਨੇ ਦੌਰਾਨ ਫੜੇ ਆ ਔਰ ਸਪਟੈਂਬਰ ਮਹੀਨੇ ਦੇ ਵਿੱਚ ਵੀ ਸਾਡੇ ਇਸੇ ਤਰ੍ਹਾਂ ਜੋ ਅਫਸਰਾਂ ਦੀ ਹਦਾਇਤਾਂ ਹੈ ਉਹਨਾਂ ਦੇ ਉੱਤੇ ਕੰਮ ਕਰਦੇ। ਸਰ ਜਿਹੜਾ ਮੈਂਟਲ ਹੋਸਪਿਟਲ ਜਿਹੜਾ ਭੱਜਾ ਸੀ ਭਗੌੜਾ ਸੀਗਾ ਸਰ, ਉਹਨੂੰ ਅਰੈਸਟ ਮੈਂਟਲ ਹੋਸਪਿਟਲ ਭਗੌੜਾ ਸੀਗਾ, ਉਹਦੀ ਫੈਮਿਲੀ ਨੇ ਉਹਦੀ ਮਦਦ ਕੀਤੀ ਸੀ, ਇਹਦੀ ਗੁਰਦਾਸਪੁਰ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਸਾਡੇ ਕੋਲ ਵੀ ਉਹਨਾਂ ਦੇ ਕੁਛ ਪੁਆਇੰਟ ਆਏ ਜਿਨ੍ਹਾਂ 'ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜਿਹਨਾਂ ਨੇ ਮਦਦ ਕੀਤੀ ਹੈ ਫੜੇ ਜਾ ਚੁੱਕੇ ਹਨ।